स्वागत है किसान वीरों तुहाडा सिदक डेयरी फार्मिंग दे विच। किसान वीरों अज जिहड़ी वीडियो बना रहे हैं पिंड माणू के संधू, ये पिंड जगरावां तहसील ते लुधियाने जिले का, इहदे आस पास पिंडां दी जे गल करदे हां ते डल्ला भी इहदे नेड़ है, रसूलपुर मल्ला लोपों बदनी ये नेड़ ही पिंड है, इहदे मोगा जिला इदों अगे शुरू हो जांदा लुधियाने जिले का ये पिंड। गुरद्वारा महिदीआणा साहब सारे जाणदे हो जिहड़े सिख धर्म च हैगे आ वीर, उस गुरु घर तो सीधी सड़क जिहड़ी इस पिंड दे विच आउंदी है बिल्कुल इत्थे नेड़ ही है। ते जिहड़े घर चों वीडियो बना रहे दसो, जे मैं इह गल कहां वी पुराने जिहड़े मुरा दे उत्ते काम करन वाले ब्रीडर वीर आ उहनां च इहनां वीर दा इस वीर दा वी नाम आउंदा, जदों सामने वीर आऊगा गल्लां बातां करांगे उदों वी जाण लोंगे। हालांकि हुण थोड़े रुझेवें बदलन करके थोड़ा ध्यान इधरों घटिया सी, पर इस बार भी जे गल करिए तां घर च नवीं पनीरी मुरा नसल दी इन्नी क हैगी आ वी बाई ने इह सोचिया वी विचों कुछ पशु जिहड़े उह घटा दिंदे आ दुध वाले पशु। सो अज दी वीडियो च इक सामने तुसीं झोटी देख रहे हो, मझ देख रहे हो, सून दे नेड़ है, इहदा रिकॉर्ड दसूगा क्योंकि इहदी लाइव चवाई होई भी है, उह तुहानूं दस देनी है। सून दे नेड़ है, जिहनूं पसंद आऊगी है चंगी कीमत दी, पर जिहड़ा वीर पेमेंट इनवैसट करके कोई चंगी मझ खरीदना चाहुंदा उहदे लई इह वधिया मौका होऊगा। पंजाब दे विचों तुहानूं वीडियो दिखा रहे हां, आओ मिलिए बाई दे नाल करदे हां गल्लां बातां। दोस्तो तोर के बाद च दिखावांगे, ठंडी सील इन्नी कह के रस्सा वीर ने फड़िया ते जिथे ठलती उथे ही इह खड़ी है, आओ गल्लां बातां करदे हां। बाई जी सति श्री अकाल। सति श्री अकाल जी। नाम अपना? मेरा नाम बलदेव सिंह संधू जी। ठीक है। अच्छा बलदेव भाई, मेलिया का शौक भी रहा फिर पहला? बिल्कुल जी, अपने को 35 के करीब इनाम जितते हुए है मेलिया तो जी। अच्छा, आल इंडिया की चैंपियन भी अपनी कट्टी बनी सी जी 2016 दे विच। 2016 च? हाँ जी। अच्छा, इहदा मतलब जिहड़े हुण नवे वीर देखदे आ ते उहनां इक वार तां इंज हो गया वी जिवें रिटायरमेंट लै ली हुंदी आ, 35 नाम काफी हो गए सी कोल है। बिल्कुल जी बिल्कुल, बस थोड़ा ध्यान घट सीगा जी इधर। अच्छा, रुझेवें बदल गए? बदल गए सी। हाँ जी। ठीक है। मेरे ख्याल ठंडे देश का भी दौरा करके आए? बिल्कुल जी बिल्कुल, 4 महीने ला के आया सी कनेडा दे विच। कनेडा च? हाँ जी। ठीक है। अच्छा बलदेव भाई, अज एक आपां इह मझ इह झोटी विकाऊ कीती है, की डिटेल है, कहना महसूस होंगी? ਇਹ ਦੂਜੇ ਸੂਏ ਸੋਨਾ ਜੀ। ਠੀਕ ਹੈ। ਲਕਸ਼ਮੀ ਡੈਰੀ ਫਾਰਮ ਦੇ ਸਿਕੰਦਰ ਬੁੱਲ ਦੀ ਧੀ ਹੈ ਜੀ। ਠੀਕ ਹੈ। ਪਿਛਲੀ ਵਾਰ ਇਹਦੀ ਪਹਿਲੇ ਸੂਏ ਆਪਾਂ ਲਾਈਵ ਮਿਲਕਿੰਗ ਕਰਾਈ ਸੀ ਤਾਂ 18 ਕਿਲੋ 226 ਗ੍ਰਾਮ ਇਹਨੇ ਰਿਕਾਰਡ ਕਰਾਇਆ ਸੀਗਾ ਲਾਈਵ ਦੇ ਵਿੱਚ। ਲਾਈਵ ਦੇ ਵਿੱਚ? ਹਾਂ। ਇਹ ਉਹਨਾਂ ਦੇ ਪੇਜ ਦੇ ਉੱਤੇ ਲਾਈਵ ਹੋਇਆ? ਲਕਸ਼ਮੀ ਡੈਰੀ ਫਾਰਮ ਦੇ ਪੇਜ ਦੇ ਉੱਤੇ ਹੈ। ਅੱਜ ਵੀ ਪਿਆ ਹੋਊਗਾ? ਹਾਂ ਜੀ ਹਾਂ ਜੀ ਬਿਲਕੁਲ ਜੀ। ਠੀਕ ਹੈ। 18 ਕਿਲੋ 226 ਗ੍ਰਾਮ। ਠੀਕ ਹੈ। ਦੁੱਧ ਜ਼ਿਆਦਾ ਸੀਗਾ ਜੇ ਉਹਦੀ ਵੀਡੀਓ ਤੁਸੀਂ ਦੇਖੋਗੇ ਤਾਂ ਇਹਦੇ ਬਾਂਹ ਤੇ ਸੱਟ ਲੱਗੀ ਸੀ ਮੁੰਡੇ ਦੇ ਉਦੋਂ। ਅੱਛਾ। ਪ੍ਰੋਪਰ ਢੰਗ ਨਾਲ ਚੋਈ ਨਹੀਂ ਗਈ। ਅੱਛਾ। ਯਾਨੀ 19 ਕਿਲੋ ਤੱਕ ਅਸੀਂ ਇਹਦਾ ਦੁੱਧ ਦੇਖਿਆ ਜੀ। ਵੈਸੇ 19 ਕਿਲੋ ਤੱਕ ਦੇਖਿਆ, ਯਾਨੀ ਲਾਈਵ ਚ ਫਿਰ ਵੀ 18.5 ਕਿਲੋ ਦੁੱਧ ਇਹਨੇ ਦਿੱਤਾ। ਕੋਣੀ ਤੇ ਸੱਟ ਲੱਗੀ ਸੀ ਜੀ ਉਹ ਵੀਡੀਓ ਦੇ ਵਿੱਚ ਵੀ ਦੇਖਦੀ ਹੈ ਇਹਦੇ ਪੱਟੀ ਹੋਈ ਵੀ। ਠੀਕ ਹੈ। ਅੱਛਾ ਇਹ ਸਿਕੰਦਰ ਦੀ ਹੈ ਤੇ ਇਸ ਵਾਰ ਪ੍ਰੈਗਨੈਂਟ ਕਿਹੜੇ ਸੀ? ਮਤਲਬ ਇਹ ਕੋਹੇਨੂਰ ਤੋਂ ਜੀ। ਕੋਹੇਨੂਰ? ਕੋਹੇਨੂਰ। ਠੀਕ ਹੈ। ਕਿੰਨੀ ਤਰੀਕ ਨੂੰ ਦਿਨ ਪੂਰੇ ਕਰਦੀ ਹੈ? ਇਹ ਇੱਕ ਹਫਤਾ ਹੋਰ ਲਓ ਜੀ ਹਜੇ। ਇੱਕ ਹਫਤਾ ਹਜੇ ਲੈ ਜੂਗੀ? ਲੈ ਜੂਗੀ। ਹਾਂਜੀ। ਠੀਕ ਹੈ। ਇਸ ਵਾਰ ਫਿਰ ਦੁੱਧ ਦੀ ਉਮੀਦ ਕਿੰਨੀ ਕਰਦੇ ਹੋ? ਉਮੀਦ ਆ ਜੀ 23-24 ਕਿਲੋ ਤਾਂ ਬੜੀ ਆਰਾਮਦਾਰੀ ਨਾਲ ਦੇਣਾ ਚਾਹੀਦਾ। ਪਲੂਣ ਨੇ 19 ਕਿਲੋ ਕੱਢਿਆ ਤਾਂ 23-24 ਕਿਲੋ ਤਾਂ ਘੱਟੋ ਘੱਟ ਦੇਣਾ ਚਾਹੀਦਾ। ਠੀਕ ਹੈ। ਪਿਛਲੀ ਸਾਲ ਇਹਦੇ ਨਾਲ ਬੱਚਾ ਕੀ ਸੀ? ਪਿਛਲੇ ਸਾਲ ਇਹਦੇ ਮਗਰ ਕੱਟਾ ਸੀਗਾ ਜੀ। ਠੀਕ ਹੈ। ਕੱਟਾ ਕਿਹੜੇ ਬੁੱਲ? HLDB ਦੇ ਬੁੱਲ ਦਾ ਜੀ, ਜਿੱਥੋਂ ਆਪਾਂ ਖਰੀਦੀ ਸੀ ਰਾਮ ਸਿੰਘ ਪਾਂਡਵਾਨ ਹੋਣਾ ਤੋਂ ਲੈ ਕੇ ਆਂਦੀ ਸੀਗੀ। ਅੱਛਾ, ਉਹਨਾਂ ਤੋਂ ਖਰੀਦੀ? ਹਾਂਜੀ। HLDB ਦੇ ਬੁੱਲ ਦਾ ਪਰ ਪ੍ਰੋਪਰ ਨੰਬਰ ਨਹੀਂ, ਆਪਾਂ ਐਵੇਂ ਕਹਿ ਦਈਏ ਵੀ ਫਲਾਣੇ ਬੁੱਲ ਦਾ ਹੈਗਾ। ਠੀਕ ਹੈ। ਹਾਂਜੀ, ਸੋ ਕੱਟਾ ਨੂੰ ਦਿਖਾ ਦਿਆਂਗੇ, ਇਰਾਦਾ ਹੈ ਦੇ ਦਿਆਂਗੇ ਅੱਗੇ ਬਰੀਡਿੰਗ ਵਾਸਤੇ ਵੀ ਸੇਲ ਕਰ ਦਿਆਂਗੇ ਜੀ, ਕੁਝ ਘਟਾਉਣੇ ਨੇ ਜਾਨਵਰ ਇਸ ਕਰਕੇ ਉਹ ਕੱਟਾ ਵੀ ਸੇਲ ਕਰ ਦਿਆਂਗੇ ਆਪਾਂ। ਠੀਕ ਹੈ। ਅੱਛਾ ਬਲਦੇਵ ਭਾਈ, ਇਹਦਾ ਰੇਟ ਆਪਾਂ ਕੀ ਸੋਚਿਆ? ਰੇਟ ਸਾਰੇ ਬਰੀਡਰ ਭਰਾਵਾਂ ਨੂੰ ਪਤਾ ਕਿ ਇਹ ਮਹਿੰਗੇ ਰੇਟ ਤੇ ਖਰੀਦੀ ਦੀ ਹੈ ਜੀ, ਤੇ ਮਹਿੰਗੇ ਰੇਟ ਦੀ ਹੋਈ ਆ। ਠੀਕ ਹੈ। ਕੋਈ ਸੱਜਣ ਪੈਸੇ ਲਾਉਣਾ ਚਾਹੁੰਦਾ, ਬਰੀਡਿੰਗ ਤੇ ਕੰਮ ਕਰਨਾ ਚਾਹੁੰਦਾ, ਉਹ ਸੱਜਣ ਸੰਪਰਕ ਕਰ ਸਕਦਾ ਜੀ। ਠੀਕ ਹੈ। ਅੱਛਾ ਸੁਭਾਅ ਜੀ, ਆਪਾਂ ਹੁਣ ਗੱਲ ਕਰੀਏ ਤਾਂ ਬੜੀ ਸ਼ਾਂਤ ਖੜੀ ਹੈ ਇਸ ਟਾਈਮ, ਆਪਾਂ ਇਹਦੇ ਕੋਲ ਖੜੇ ਹਾਂ, ਉੱਪਰੇ ਹਾਂ, ਹਾਲਾਂਕਿ ਮੈਂ ਬਹੁਤ ਘੱਟ ਹੀ ਆਇਆ ਆਪਣੇ ਕੋਲ, ਤਾਂ ਇਹ ਦੁੱਧ ਚਵਾਈ ਚ ਵੀ ਇੰਨੀ ਸ਼ਾਂਤ? ਦੁੱਧ ਚਵਾਈ ਚ ਵੀ ਐਵੇਂ, ਜਦੋਂ ਦੁੱਧ ਚਵਾਈ ਕਰਾਈ ਸੀ ਤਾਂ ਡਾਕਟਰ ਮੇਜਰ ਸਿੰਘ ਅਲਕੜਾ ਤੇ ਜੈ ਸਿੰਘ ਹੁਣੀ ਸਾਰੇ ਕੋਲੇ ਖੜੇ ਹੁੰਦੇ ਸੀਗੇ, ਇਹਨੂੰ ਕੋਈ ਇਦਾਂ ਦਾ ਨਹੀਂ ਹੈਗਾ ਜੀ। ਠੀਕ ਹੈ, ਮਤਲਬ ਡਰਦੀ ਨਹੀਂ? ਡਰਦੀ ਨਹੀਂ। ਪਿੰਦੀ ਸਿੱਧੂ ਵੀ ਸੀ ਮੇਰੇ ਖਿਆਲ ਚ? ਪਿੰਦੀ ਸਿੱਧੂ ਵੀ, ਸੋਰੀ, ਹਾਂਜੀ, ਉਹ ਵੀ ਇੱਥੇ ਸੀਗੇ ਤੇ ਸਾਰੇ ਸੱਜਣ ਇੱਥੇ ਕੋਲੇ ਹੀ ਬੈਠੇ ਹੁੰਦੇ ਸੀ ਤਾਂ ਇਹਨੂੰ ਕੋਈ ਇਸ ਤਰ੍ਹਾਂ ਦਾ ਨਹੀਂ ਹੈ। ਠੀਕ ਹੈ, ਮਤਲਬ ਦੁੱਧ ਵਾਲੇ ਪੱਖ ਤੋਂ, ਚਵਾਈ ਵਾਲੇ ਪੱਖ ਤੋਂ ਤਾਂ ਦੇਖੀ ਭਾਲੀ ਹੈ ਲੋਕਾਂ ਨੇ, ਇਹ ਮੱਝ ਦੇਖੀ ਹੋਈ ਹੈ? ਦੇਖੀ ਵੀ, ਹਾਂਜੀ ਬਿਲਕੁਲ। ਠੀਕ ਹੈ। ਸੋ ਦੋਸਤੋ, ਸਾਰੀ ਡਿਟੇਲ ਤੁਹਾਨੂੰ ਇਸ ਮੱਝ ਬਾਰੇ ਦੱਸਤੀ ਹੈ, ਲਾਈਵ ਚਵਾਈ ਦੇ ਵਿੱਚ 18.5 ਕਿਲੋ ਦੁੱਧ ਇਹਨੇ ਦਿੱਤਾ। ਮੈਂ ਸ਼ਾਰਟ ਲਾਉਂਗਾ ਉੱਤੇ, ਜਿਹੜਾ ਲਕਸ਼ਮੀ ਡੇਅਰੀ ਫਾਰਮ ਪੇਜ ਹੈ ਉਹਦੇ 'ਤੇ ਵੀ ਇਹਦੀ ਮਿਲਕਿੰਗ ਪਈ ਹੈ, ਕਿਉਂਕਿ ਉੱਥੇ ਹੀ ਚਵਾਈ ਹੋਈ ਸੀਗੀ। ਸਿਕੰਦਰ ਬੁੱਲ ਦੀ ਧੀ ਹੈ, ਗੱਬਣ ਕੋਹੇਨੂਰ ਤੋਂ ਹੈ। ਤੋਰ ਦਿਓ ਬਾਈ ਅੱਗੇ ਨੂੰ। ਮੀਡੀਅਮ ਹਾਈਟ 'ਚ, ਪਿੱਠ ਪੁੜੇ ਦੀ ਬੜੀ ਸੁਨੱਖੀ ਹੈ। ਤਾਊ ਰਾਮ ਸਿੰਘ ਪਾਂਡਵਾਨ ਤੋਂ ਇਹ ਮੱਝ ਆਈ ਸੀ, ਚੰਗੀ ਕੀਮਤ ਦੇ ਵਿੱਚ ਵੀਰ ਨੇ ਪਹਿਲੇ ਸੂਏ ਇਹਨੂੰ ਖਰੀਦਿਆ।
ਤੇ ਚੰਗਾ ਇਹਨੇ ਦੁੱਧ ਦਿੱਤਾ ਪਹਿਲੇ ਸੂਏ ਦੇ ਵਿੱਚ ਹੀ। ਹੁਣ ਇਹ ਤੁਹਾਨੂੰ ਦੱਸ ਕੇ ਹਟਿਆ ਵੀ ਰੁਝੇਵੇਂ ਕੁਸਕ ਬਾਈ ਦੇ ਬਦਲੇ ਜਿਹਦੇ ਕਰਕੇ ਇੱਕ ਵਾਰ ਜਿਹੜਾ ਪਸ਼ੂ ਪਾਲਣ ਵਾਲਾ ਕੰਮ ਹੈ ਉਹਨੂੰ ਨਵੀਂ ਪਨੀਰੀ ਤੇ ਛੱਡਤਾ ਵੀ ਜਿਹੜੀਆਂ ਨਵੀਆਂ ਝੋਟੀਆਂ ਘਰ 'ਚ ਚੰਗੇ ਸੀ ਮੰਦੀਆਂ ਬਾਈ ਕੋਲ ਤਿਆਰ ਹੋ ਰਹੀਆਂ ਉਹਨਾਂ 'ਤੇ ਵੀਰ ਨੇ ਕੰਮ ਕਰਨਾ। ਜਿਹੜਾ ਵੀਰ ਖਰੀਦਣਾ ਚਾਹੇ ਦੁੱਧ ਚਵਾਇਆ ਹੋਇਆ ਸੁੱਖ ਚਾਹੀਦੀ ਹੈ ਇਹ ਦੂਜੇ ਮਾਲਕ ਦੇ ਘਰੇ ਦੀ ਫਿਰ ਲਾਈਵ ਚਵਾਈ ਹੋਊਗੀ ਤੋਰਦੀ ਵੀਰ ਅੱਗੇ ਨੂੰ। ਅਤੇ ਜੇ ਇਹ ਇੱਥੇ ਕਈ ਵਾਰ ਡੀਲ ਡਨ ਨਹੀਂ ਹੁੰਦੀ ਜਾਂ ਇਹਦਾ ਅਣਜਲ ਹੋਰ ਹੋਇਆ ਇਸ ਘਰ ਦੇ ਵਿੱਚ ਤਾਂ ਫਿਰ ਤੁਹਾਨੂੰ ਲਾਈਵ ਚਵਾਈ ਇਸ ਵਾਰ ਇੱਥੋਂ ਵੀ ਦਿਖਾਵਾਂਗੇ। ਬਹੁਤ ਸੋਹਣੀ ਤਿਆਰ ਹੋ ਰਹੀ ਹੈ ਹਜੇ ਹਫ਼ਤਾ ਲਊਗੀ ਸੂਨ ਦੇ ਵਿੱਚ ਪਰ ਅੱਜ ਵੀ ਹਵਾਨਾ ਬਹੁਤ ਸੋਹਣਾ ਬਣਾਉਂਦੀ ਆਉਂਦੀ ਹੈ ਢਿੱਲਾ ਹਵਾਨਾ ਤੁਹਾਨੂੰ ਦਿਸਦਾ ਹੋਣਾ। ਸਿਕੰਦਰ ਬੁੱਲ ਦੀ ਧੀ ਹੈ ਗੱਬਣ ਕੋਹੇ ਨੂਰ ਤੋਂ ਬਾਈ ਮੋੜ ਲਿਓ ਇੱਧਰ ਨੂੰ ਮੈਂ ਤੁਹਾਨੂੰ ਅਗਾੜੀ ਜ਼ਰੂਰ ਨੋਟ ਕਰਾਊਂਗਾ ਕਿਉਂਕਿ ਚੰਗੇ ਦੁੱਧ ਵਾਲਾ ਪਸ਼ੂ ਹੈ ਜਿਹੜਾ ਵੀਰ ਪੇਮੈਂਟ ਇਨਵੈਸਟ ਕਰ ਸਕਦਾ ਉਹਦੇ ਲਈ ਇਹ ਵਧੀਆ ਚੀਜ਼ ਹੈ। ਅਤੇ ਜਿਹੜਾ ਕਈ ਵਾਰ ਕਿਉਂਕਿ ਹਰੇਕ ਦੀ ਆਪਣੀ ਆਪਣੀ ਪਹੁੰਚ ਹੁੰਦੀ ਹੈ ਕਿਤੇ ਪੈਸਾ ਇਨਵੈਸਟ ਕਰਨ ਦੀ ਤਾਂ ਦੂਜੇ ਵੀਰ ਇਹ ਤੋਂ ਸਿੱਖੋਗੇ ਤੁਸੀਂ ਇਹਦੇ ਢਾਂਚੇ ਨੂੰ ਦੇਖ ਕੇ ਸਮਝ 'ਚ ਆਊਗਾ ਦੁੱਧ ਵਾਲੇ ਪਸ਼ੂ ਦਾ ਸਟਰਕਚਰ ਕਿੱਦਾਂ ਦਾ ਹੋਣਾ ਚਾਹੀਦਾ ਐਂ ਕਰੋ। ਸੋ ਤੁਸੀਂ ਦੇਖੋ ਦੋਸਤੋ ਬਹੁਤ ਸੋਹਣੀ ਮੱਝ ਬਿਊਟੀ ਵਾਲੀ ਵੀ ਹੈ ਮੀਡੀਅਮ ਹਾਈਟ ਦੇ ਵਿੱਚ ਬੜਾ ਸੋਹਣਾ ਢਾਂਚਾ ਜਿਹੜਾ ਇਸ ਮੱਝ ਦਾ ਇਸ ਟਾਈਮ ਨਜ਼ਰ ਆ ਰਿਹਾ। ਸੋ ਦੋਸਤੋ ਦੇਖੋ ਅਗਾੜੀ ਪਛਾੜੀ ਬੜੀ ਚੰਗੀ ਦਿਸਦੀ ਹੈ ਸੋਹਣਾ ਹਵਾਨਾ ਇੱਕੋ ਜਿਹਾ ਬਿਲਕੁਲ। ਸੋ ਉਮੀਦ ਹੈ ਤੁਸੀਂ ਪਸੰਦ ਕਰੋਗੇ ਜਿਹਨੂੰ ਜਚੂਗੀ ਉਹ ਵੀਰ ਖਰੀਦ ਸਕਦਾ। ਇੱਥੇ ਰੋਕ ਲਿਓ ਵੀਰੇ ਅਤੇ ਜਿੱਥੇ ਠੱਲਣਾ ਚਾਹੋ ਕਰਮਾਲੀ ਨੂੰ ਠੱਲ ਸਕਦੇ ਹੋ। ਜਦੋਂ ਨਸਲ ਸੁਧਰਦੀ ਹੈ ਤਾਂ ਉਦੋਂ ਸੁਭਾਅ ਵੀ ਠੰਡੇ ਹੁੰਦੇ ਆ ਅਤੇ ਉਹਦੇ 'ਚ ਗੁਣ ਵੀ ਆਉਂਦੇ ਆ ਉਹ ਤੁਸੀਂ ਸਾਰੇ ਜਾਣਦੇ ਹੋ। ਦੇਖ ਸਕਦੇ ਹੋ ਇਹਦੀ ਅਗਾੜੀ ਅਗਲੇ ਪਾਸਿਓਂ ਹਵਾਨਾ ਕਾਫੀ ਚੰਗਾ ਦਿਸਦਾ। ਥਣ ਦਾ ਸਹਿਜ ਤੁਸੀਂ ਨੇੜੇ ਤੋਂ ਦੇਖ ਸਕਦੇ ਹੋ ਤੁਹਾਨੂੰ ਥੱਲੋਂ ਥਣ ਤਿੱਖਾ ਦਿਸੂਗਾ। ਹਜੇ ਕੋਈ ਜੋਸ਼ ਨਹੀਂ ਥਣਾਂ ਦੇ ਵਿੱਚ ਕਿਉਂਕਿ ਹਫ਼ਤਾ ਲੈਂਦੀ ਹੈ ਜਦੋਂ ਨੇੜ ਆਊਗੀ ਮੈਂ ਜਦੋਂ ਥਣ ਭਰੂਗੀ ਅਤੇ ਜਦੋਂ ਥਣ ਭਰੇ ਹੋਣਗੇ ਉਦੋਂ ਸਹਿਜ ਜਿਹੜਾ ਉਹ ਹੋਰ ਸੁਨੱਖਾ ਇਹਦਾ ਹੋ ਜਾਣਾ। ਨੰਬਰ ਵੀਰ ਦਾ ਦੋਸਤੋ ਸਕਰੀਨ 'ਤੇ ਹੈ ਥੋੜ੍ਹਾ ਅੱਗੇ ਨੂੰ ਤੋਰ ਕੇ ਰੋਕੀ ਬਈ। ਸੋ ਤੁਸੀਂ ਇਸ ਮੱਝ ਨੂੰ ਦੇਖ ਸਕਦੇ ਹੋ ਇੱਕ ਸੋਹਣੀ ਮੱਝ ਤੁਹਾਨੂੰ ਦਿਖਾ ਰਿਹਾ। ਪਿੱਛੋਂ ਜੇ ਆਪਾਂ ਹਵਾਨੇ ਦੀ ਗੱਲ ਕਰਦੇ ਹਾਂ ਤਾਂ ਉੱਤੋਂ ਹੀ ਸਟਾਰਟਿੰਗ ਹੈ ਹਜੇ ਇਹਨੇ ਟਾਈਮ ਲੈਣਾ ਬਾਈ ਪੁੱਛ ਪੜਿਓ ਮਾੜੀ ਜੀ। ਤੁਸੀਂ ਹੁਣ ਤੁਸੀਂ ਇਹਦਾ ਹਵਾਨਾ ਦੇਖ ਸਕਦੇ ਹੋ ਬੜਾ ਉੱਤੋਂ ਚੌੜਾ ਹਵਾਨਾ ਜਿਹੜਾ ਉਹ ਸ਼ੁਰੂ ਹੁੰਦਾ ਅਤੇ ਥੱਲੇ ਤੱਕ ਉਸੇ ਤਰ੍ਹਾਂ ਤੁਰਿਆ ਆਉਂਦਾ। ਸੋ ਚੰਗੀ ਸੋਹਣੀ ਮੱਝ ਹੈ ਜਿਹਨੂੰ ਜਚੇ ਦੱਸੋ ਕਾਲ ਬਾਈ ਨੂੰ ਕਰ ਲਿਓ ਠੀਕ ਹੈ ਵੀਰੇ। ਕੱਟਾ ਤੁਹਾਨੂੰ ਇਸ ਝੋਟੀ ਦਾ ਪਿਛਲੇ ਸੂਏ ਵਾਲਾ ਮੈਂ ਦਿਖਾ ਦਿੰਦਾ। ਹਾਂ ਬਾਈ ਬੰਦ ਦਿਓ ਐਲ ਐਚ ਐਲ ਡੀ ਬੀ ਦੇ ਕਿਸੇ ਬੁੱਲ ਦਾ ਪ੍ਰੋਪਰ ਨੰਬਰ ਨਹੀਂ ਪਤਾ ਇਹਦਾ ਫਾਦਰ ਜਿਹੜਾ ਉਹ ਕੱਟੇ ਦਾ ਕਿਹੜਾ ਉਹ ਵੀ ਤੁਹਾਨੂੰ ਜ਼ਰੂਰ ਮੈਂ ਦਿਖਾ ਦਿੰਦਾ ਜੇ ਕੋਈ ਵੀਰ ਬਰੀਡਿੰਗ ਵਾਸਤੇ ਖਰੀਦਣਾ ਚਾਹੁੰਦਾ। ਅਤੇ ਇਹ ਕੱਟਾ ਉਹ ਬਲਦੇ ਬਾਈ ਉਮਰ ਲਗਭਗ ਕਿੰਨੀ ਕੁ ਹੋ ਗਈ ਹੋਣੀ ਇਹਦੀ? ਇਹਦੀ ਮਿਲਕਿੰਗ ਕਰਾਈ ਸੀ ਆਪਾਂ ਅਕਤੂਬਰ ਦੇ ਵਿੱਚ ਜੀ ਠੀਕ ਹੈ ਉਦੋਂ ਬਸ ਇਹ ਛੋਟਾ ਹੀ ਸੀਗਾ ਮਗਰ ਇਹਦੇ ਠੀਕ ਹੈ ਕੁਛ ਦਿਨਾਂ ਦਾ ਸੀ ਠੀਕ ਹੈ ਬਾਈ। ਤੇ ਇਹਦਾ ਰੇਟ ਕੀ ਸੋਚਿਆ ਜਾਂ ਕੋਈ ਫੋਨ ਕਰੂਗਾ ਤਾਂ ਉਦੋਂ ਦੇਖ ਲਾਂਗੇ? ਜੇ ਕੋਈ ਫੋਨ ਕਰੂਗਾ ਇੰਟਰਸਟਡ ਬੰਦਾ ਤਾਂ ਫਿਰ ਆਪਾਂ ਉਸ ਹਫਤੇ ਦੇ ਦਿਆਂਗੇ। ਹਾਂਜੀ ਹਾਂਜੀ ਠੀਕ ਹੈ। ਸੋ ਦੋਸਤੋ ਇਸੇ ਮੱਝ ਦਾ ਇਹ ਬੱਚਾ ਹੈ ਐਚ ਐਲ ਡੀ ਬੀ ਦੇ ਕਿਸੇ ਬੁੱਲ ਦਾ ਪਿੱਠ ਪੁੜਾ ਬੜਾ ਚੰਗਾ ਢਾਂਚਾ ਤੁਸੀਂ ਦੇਖ ਸਕਦੇ ਹੋ। ਪਸ਼ੂ ਨਗ ਜ਼ਿਆਦਾ ਵੀਰ ਕੋਲ ਜਿਹਦੇ ਕਰਕੇ ਬਹੁਤਾ ਮੋਟਾ ਜਾਂ ਬਾਹਲਾ ਸੰਭਾਲਿਆ ਉਸ ਤਰੀਕੇ ਨਾਲ ਨਹੀਂ ਪਰ ਸੁਥਰਾ ਅੰਗਾਂ ਪੈਰਾਂ ਦਾ ਸਾਫ਼ ਸੁਥਰਾ। ਪੂਛ ਦੇ ਵਿੱਚ ਦੋ ਚਾਰ ਵਾਲ ਹੇਠੋਂ ਹੋ ਸਕਦਾ ਕੋਈ ਵਾਈਟ ਦਿਖਾਉਂਦਾ ਵੈਸੇ ਦੇਖਣ ਦੇ ਵਿੱਚ ਬਿਲਕੁਲ ਜੈੱਡ ਬਲੈਕ ਹੀ ਨਜ਼ਰ ਆ ਰਿਹਾ। ਚੰਗਾ ਝੋਟਾ ਬਣਨਾ ਕਿਉਂਕਿ ਮਾਂ ਇਹਦੀ ਚੰਗੀ ਹੈ ਰਿਕਾਰਡ ਮਾਂ ਦਾ ਚੰਗਾ ਅਤੇ ਇਹਦੇ ਸਿਰ 'ਤੇ ਹੀ ਝੋਟੇ ਜਿਹੜੇ ਉਹ ਕਾਮਯਾਬ ਹੋਣੇ ਹੁੰਦੇ ਆ। ਸੋ ਅੱਜ ਦੀ ਵੀਡੀਓ 'ਚ ਦੋਸਤੋ ਇਹੀ ਦੋ ਨਾਗ ਹੈ ਪਰ ਇੱਕ ਤੁਹਾਨੂੰ ਇੱਕ ਹੀਰਾ ਹੀ ਦਿਖਾਇਆ ਮੁਰਾ ਨਸਲ ਦਾ ਜਿਹਨੂੰ ਜਚੇ ਉਹ ਵੀਰ ਕੰਟੈਕਟ ਬਾਈ ਨਾਲ ਬਣਾ ਸਕਦਾ। ਧੰਨਵਾਦ।